ਪੰਜਾਬ ਦੇ ਵਿੱਚ ਹੁਣ ਕਈ ਚੀਜ਼ਾਂ ਨੂੰ ਲੈ ਕੇ ਸਖਤੀ ਕੀਤੀ ਹੋਈ ਹੈ ਅਤੇ ਇੱਕ ਹੋਰ ਆਰਡਰਸ ਕੱਢੇ ਗਏ ਨੇ ਜਿਹਦੇ ਵਿੱਚ ਜੇਕਰ ਕੋਈ ਗੱਡੀ ਦਾ ਜੇਕਰ ਸਨਰੂਫ ਹੈ, ਸਨਰੂਫ 'ਤੇ ਚੜ੍ਹ ਕੇ ਗੱਡੀਆਂ ਚਲਾਉਂਦਾ ਹੈ ਤਾਂ ਉਹਦੇ ਖਿਲਾਫ਼ ਵੀ ਸਖਤ ਕਾਰਵਾਈ ਕੀਤੀ ਜਾਏਗੀ। ਤੁਹਾਨੂੰ ਦੱਸ ਦਈਏ ਕਿ ਜਿਹੜੀ ਸਨਰੂਫ ਵਾਲੀ ਗੱਡੀਆਂ ਹੈ ਉਹਨਾਂ ਦੀ ਵੀ ਹੁਣ ਜਿਹੜੀ ਹੈਗੀ ਜੇਕਰ ਕੋਈ ਵਾਇਲੇਸ਼ਨ ਕਰਦਾ ਹੈ ਤਾਂ ਉਹਦੇ 'ਤੇ ਵੀ ਹੁਣ ਸਖਤੀ ਕੀਤੀ ਜਾਏਗੀ ਜਾਂ ਫਿਰ ਮੋਟਾ ਚਲਾਨ ਜਿਹੜਾ ਉਹ ਕੀਤਾ ਜਾਏਗਾ। ਹਾਲਾਂਕਿ ਪੁਲਿਸ ਲੋਕਾਂ ਨੂੰ ਵੀ ਅਵੇਅਰ ਕਰਦੀ ਨਜ਼ਰ ਆ ਰਹੀ ਹੈ ਕਿ ਸਨਰੂਫ 'ਤੇ ਜਿਹੜਾ ਸਨਰੂਫ ਹੈ ਉਹਦੇ 'ਤੇ ਕੋਈ ਬਾਹਰ ਨਿਕਲ ਕੇ ਜਿਹੜਾ ਉਹ ਗੱਡੀ ਨਾ ਚਲਾਵੇ, ਕਿਉਂਕਿ ਪਿਛਲੇ ਦਿਨਾਂ ਦੇਖਿਆ ਗਿਆ ਕਿ ਕਈ ਹਾਦਸੇ ਸਾਹਮਣੇ ਆਏ ਨੇ, ਕਈ ਰੀਲਸ ਬਣਾਉਣ ਦੇ ਚੱਕਰ 'ਚ ਕਈ ਵੱਡੇ ਹਾਦਸੇ ਜਿਹੜੇ ਉਹ ਆਏ ਨੇ, ਜਿਸ ਕਰਕੇ ਲੋਕਾਂ ਨੂੰ ਵੀ ਅਵੇਅਰ ਕੀਤਾ ਜਾ ਰਿਹਾ, ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ, ਕਿਉਂਕਿ ਅਸੀਂ ਕੋਸ਼ਿਸ਼ ਕੀਤੀ ਹੈ ਜਿਹੜਾ ਹੈਗਾ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਜਿਹੜਾ ਸਨਰੂਫ ਹੈ ਸਨਰੂਫ ਖੋਲ੍ਹ ਕੇ ਕਈ ਲੋਕ ਜਿਹੜਾ ਹੈਗਾ ਉਹ ਬਾਹਰ ਕੱਢ ਕੇ ਜਿਹੜੀ ਹੈਗੀ ਉਹ ਗੇੜੀਆਂ ਮਾਰਦੇ, ਉਸ ਕਰਕੇ ਹਾਦਸੇ ਵੀ ਹੁੰਦੇ ਆ ਸਰ, ਕਿਉਂਕਿ ਪਹਿਲਾਂ ਵੀ ਇਸ ਤਰ੍ਹਾਂ ਦੀ ਚੀਜ਼ਾਂ ਹੋਈ ਹੈ। ਹਾਲਾਂਕਿ ਅਸੀਂ ਤਾਂ ਜਸਟ ਦਿਖਾ ਰਹੇ ਹਾਂ, ਤੁਸੀਂ ਕੋਈ ਵਾਇਲੇਸ਼ਨ ਨਹੀਂ ਕਰ ਰਹੇ ਹੋ, ਲੇਕਿਨ ਕਿਸ ਤਰ੍ਹਾਂ ਤੁਸੀਂ ਵੇਖਦੇ ਹੋ, ਤੁਸੀਂ ਤਾਂ ਨਹੀਂ ਕਦੇ ਕੋਈ ਬੱਚਿਆਂ ਨੇ ਆ ਤੁਹਾਡੇ? ਨਹੀਂ ਨਹੀਂ ਬਿਲਕੁਲ ਨਹੀਂ ਜੀ। ਅੱਛਾ, ਅਸੀਂ ਕਦੀ ਖੋਲ੍ਹਦੇ ਹੀ ਨਹੀਂ ਹੈਗੇ ਹਿਲ ਏਰੀਆ 'ਚ ਤਾਂ ਖਾਸ ਤੌਰ 'ਤੇ। ਠੀਕ ਹੈ, ਇੱਕ ਆਰਡਰ ਕੱਢਿਆ ਗਿਆ ਪੰਜਾਬ ਪੁਲਿਸ ਵੱਲੋਂ ਕਿ ਜੇਕਰ ਹੁਣ ਕੋਈ ਸਨਰੂਫ 'ਤੇ ਗੱਡੀ ਚੜਾ ਕੇ ਉੱਪਰ ਚੜ੍ਹ ਕੇ ਉਹ ਕਰੇਗਾ, ਉਹਦੇ ਸਖਤੀ ਕੀਤੀ ਜਾਏਗੀ। ਅੱਛੀ ਗੱਲ ਹੈ ਜੀ, ਅੱਛੀ ਗੱਲ ਹੈ। ਅਤੇ ਇਹ ਪੁਲਿਸ ਵੀ ਜਿਹੜੀ ਹੈ ਉਹ ਅਵੇਅਰ ਕਰਦੀ ਨਜ਼ਰ ਆ ਰਹੀ, ਕਿਉਂਕਿ ਜਿਹੜੇ ਵੀ ਸਨਰੂਫ 'ਤੇ ਜਿਹੜਾ ਹੈਗਾ ਇੱਕ ਆਰਡਰ ਵੀ ਕੱਢੇ ਗਏ ਨੇ। ਅੰਗਰੇਜ਼ ਸਿੰਘ ਜੀ ਨੇ ਸਾਡੇ ਨਾਲ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਅੰਗਰੇਜ਼ ਜੀ, ਕਿਉਂਕਿ ਕਈ ਚੀਜ਼ਾਂ ਨੂੰ ਵੇਖਦੇ ਹੋਏ ਜਿਹੜੇ ਰੀਲਸ ਬਣਾਉਂਦੇ ਹੈ, ਕਈ ਹਾਦਸੇ ਵੀ ਜਿਹੜੇ ਹੈ ਉਹ ਵੀ ਸਾਹਮਣੇ ਆਏ ਹੈ, ਤੁਸੀਂ ਲੋਕਾਂ ਨੂੰ ਵੀ ਅਵੇਅਰ ਕਰ ਰਹੇ ਹੋ ਅਤੇ ਕਿਸ ਤਰ੍ਹਾਂ ਸਖਤੀ ਜਿਹੜੀ ਉਹ ਕੀਤੀ ਜਾ ਰਹੀ? ਜੈਹਨ ਜੀ, ਸਾਰਿਆਂ ਨੂੰ ਮੇਰੇ ਵੱਲੋਂ, ਮਾਨਯੋਗ ਡੀ ਜੀ ਪੀ ਸਾਹਿਬ ਵੱਲੋਂ ਇਹ ਆਰਡਰ ਹੋਏ ਆ ਜੀ ਪਾਸ, ਵੀ ਜਿਹੜੇ ਵੀ ਸਨਰੂਫ ਵਾਲੀਆਂ ਗੱਡੀਆਂ ਕਈ ਵਾਰ ਬੱਚਿਆਂ ਨੂੰ ਬਾਹਰ ਖੜਾ ਕਰ ਲੈਂਦੇ ਆ ਜਾਂ ਆਪ ਹੁੱਲੜਬਾਜ਼ੀ ਕਰਦੇ ਆ ਕੋਈ ਡਰਿੰਕ ਕਰਕੇ, ਸਾਡੇ ਡਰਿੰਕ ਐਂਡ ਡਰਾਈਵ ਦੇ ਵੀ ਨਾਕੇ ਚੱਲ ਰਹੇ ਆ ਨਾਲ ਨਾਲ, 3 ਦਿਨ ਤੋਂ ਅਸੀਂ ਲਾ ਰਹੇ ਹਾਂ ਨਾਕੇ, ਅੱਜ ਵੀ ਸਾਡਾ ਨਾਕਾ, ਅਤੇ ਮਾਨਯੋਗ ਐਸ ਐਸ ਪੀ ਸਾਹਿਬ ਦੀਆਂ ਹਦਾਇਤਾਂ ਦੇ ਅਨੁਸਾਰ ਐਸ ਪੀ ਟ੍ਰੈਫਿਕ ਸਾਹਿਬ ਵੱਲੋਂ ਵੀ ਸਾਨੂੰ ਇੰਸਟਰਕਸ਼ਨ ਹੋਈ ਹੈ ਵੀ ਇਹਨਾਂ ਨੂੰ ਇੱਕ ਵਾਰੀ ਅਵੇਅਰ ਕਰੋ ਸਾਰਿਆਂ ਨੂੰ ਵੀ ਸਨਰੂਫ ਯੂਜ਼ ਨਾ ਕਰੋ, ਛੋਟੇ ਬੱਚੇ ਨਾ ਖੜੇ ਕਰੋ। ਕਈ ਵਾਰ ਕੋਈ ਬ੍ਰੇਕ ਵੱਜ ਜਾਂਦੀ ਹੈ, ਬੱਚੇ ਨਾਲ ਹਾਦਸਾ ਹੋ ਜਾਂਦਾ, ਤਾਂ ਅਸੀਂ ਨਹੀਂ ਚਾਹੁੰਦੇ ਵੀ ਕਿਸੇ ਦਾ ਵੀ ਮਾਲੀ ਜਾਨੀ ਨੁਕਸਾਨ ਹੋਵੇ। ਤੇ ਇਸ ਕਰਕੇ ਸਰ ਲੋਕਾਂ ਨੂੰ ਵੀ ਤੁਸੀਂ ਅਵੇਅਰ ਕਰ ਰਹੇ ਹਾਂ ਜੀ ਅਸੀਂ ਵੀ ਇਹਨੂੰ ਤੁਸੀਂ ਪਰਸਨਲੀ ਕੁਛ ਗੇੜੀ ਮਾਰਨ ਵਾਸਤੇ ਜਾਂ ਬੱਚੇ ਨਾ ਖੜੇ ਕਰੋ ਜਾਂ ਬੜਾ ਵੀ ਨਾ ਖੜਾ ਹੋਵੇ ਵੀ ਕਿਸੇ ਨੂੰ ਕੋਈ ਪ੍ਰੋਬਲਮ ਆਵੇ, ਜੋ ਰਾਹਗੀਰ ਜਾਂਦੇ ਆ ਉਹਨਾਂ ਨੂੰ ਵੀ ਨਾ ਕੋਈ ਪ੍ਰੋਬਲਮ ਆਵੇ ਤੇ ਤੁਹਾਡਾ ਵੀ ਕੋਈ ਜਾਨੀ ਨੁਕਸਾਨ ਨਾ ਹੋਵੇ ਜੀ। ਕਿਉਂਕਿ ਪਿਛਲੇ ਦਿਨਾਂ ਦੇਖਿਆ ਗਿਆ ਕਿ ਰੀਲ ਬਣਾਉਣ ਦੇ ਚੱਕਰਾਂ 'ਚ ਜਾਂ ਸਟੋਰੀ ਪਾਉਣ ਦੇ ਚੱਕਰਾਂ 'ਚ ਕਈ ਹਾਦਸੇ ਹੋਏ ਆ ਕਿ ਗੱਡੀਆਂ 'ਤੇ ਚੜ੍ਹ ਕੇ ਜਾਂ ਸਨਰੂਫ 'ਤੇ ਚੜ੍ਹ ਕੇ। ਹਾਂਜੀ, ਅਸੀਂ ਜਿਹੜਾ ਵੀ ਇੱਦਾਂ ਦਾ ਕੋਈ ਕੇਸ ਹੁੰਦਾ ਜੀ ਵੀ ਸਾਨੂੰ ਲੱਗਦਾ ਵੀ ਇਹ ਰੋਡ ਦੇ ਉੱਪਰ ਹੁੱਲੜਬਾਜ਼ੀ ਕਰਦੇ ਆ ਰਹੇ ਆ ਜਾਂ, ਅਸੀਂ ਸਾਡੇ ਗਰੁੱਪ ਬਣੇ ਆ ਪੁਲਿਸ ਦੇ, ਉਹਦੇ ਵਿੱਚ ਅਸੀਂ ਮੈਸੇਜ ਵੀ ਕਰਦੇ ਹਾਂ ਵੀ ਇਹ ਗੱਡੀ ਇੱਧਰ ਨੂੰ ਆ ਰਹੀ ਹੈ, ਡੀ ਜੀ ਪੀ ਸਾਹਿਬ ਵੱਲੋਂ ਵੀ ਹੁਕਮ ਹੈ ਵੀ ਇਹਨਾਂ 'ਤੇ ਵੱਧ ਤੋਂ ਵੱਧ ਸਖਤੀ ਕੀਤੀ ਜਾਵੇ, ਅਤੇ ਅਸੀਂ ਕੰਟਰੋਲ ਰੂਮ 'ਤੇ ਮੈਸੇਜ ਡਿਸਪਲੇ ਕਰਦੇ ਹਾਂ ਅਤੇ ਅਸੀਂ ਉਹਨਾਂ ਨੂੰ ਕਿਤੇ ਵੀ ਹੁਣ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ ਜੇਕਰ ਬਿਲਕੁਲ ਜੀ, ਜੋ ਵੀ ਵਾਇਲੇਸ਼ਨ ਕਰੂਗਾ ਕਾਨੂੰਨ ਮੁਤਾਬਕ ਉਹਦੇ 'ਤੇ ਕਾਰਵਾਈ ਕੀਤੀ ਜਾਊਗੀ। ਅਤੇ ਬਹੁਤ ਸਾਰੀ ਚੀਜ਼ਾਂ ਜਿੱਦਾਂ ਸਾਨੇ ਵੀ ਦੱਸਿਆ, ਕਿਉਂਕਿ ਜਿਹੜੀ ਵੀ ਸਨਰੂਫ 'ਤੇ ਸਨਰੂਫ ਵਾਲੀ ਗੱਡੀਆਂ ਹੁੰਦੀਆਂ ਉਹਨਾਂ ਨੂੰ ਖਾਸ ਤੌਰ 'ਤੇ ਰੋਕ ਕੇ ਅਵੇਅਰ ਵੀ ਕੀਤਾ ਜਾ ਰਿਹਾ, ਦੂਜੀ ਗੱਲ ਉਹਨਾਂ ਨੂੰ ਦੱਸਿਆ ਜਾ ਰਿਹਾ ਕਿ ਜੇਕਰ ਤੁਹਾਡੇ ਬੱਚੇ ਜਾਂ ਤੁਸੀਂ ਕੋਈ ਕਿਸ ਤਰ੍ਹਾਂ ਦੀ ਕੋਈ ਸਨਰੂਫ ਖੋਲ੍ਹ ਕੇ ਹੁੱਲੜਬਾਜ਼ੀ ਕਰੋਗੇ ਜਾਂ ਉਹ ਚਲੋਗੇ ਤਾਂ ਉਹਦਾ ਸਖਤੀ ਮੋਟਾ ਚਲਾਨ ਵੀ ਹੋਏਗਾ, ਤੁਹਾਡੀ ਗੱਡੀ ਵੀ ਜ਼ਬਤ ਹੋ ਸਕਦੀ ਹੈ ਅਤੇ ਤੁਹਾਡੇ 'ਤੇ ਮਾਮਲਾ ਵੀ ਦਰਜ ਹੋ ਸਕਦਾ ਹੈ, ਕਿਉਂਕਿ ਕਈ ਪਿਛਲੇ ਦਿਨਾਂ ਤੋਂ ਕਈ ਚੀਜ਼ਾਂ ਦਾ ਇਹਦੇ ਵਿੱਚ ਦੇਖਿਆ ਗਿਆ ਸੀਗਾ। ਪੰਜਾਬ ਪੁਲਿਸ ਦੇ ਖਾਸ ਕਰ ਡੀ ਜੀ ਪੀ ਵੱਲੋਂ ਹਦਾਇਤਾਂ ਦਿੱਤੀ ਗਈ ਸੀ, ਇਸ ਕਰਕੇ ਲੋਕਾਂ ਨੂੰ ਵੀ, ਅਸੀਂ ਮੌਜੂਦ ਹਾਂ ਜ਼ੀਰਕਪੁਰ ਦੀ ਛੱਤ ਲਾਈਟ ਪੁਆਇੰਟ 'ਤੇ, ਕਾਫੀ ਜ਼ਿਆਦਾ ਇੱਥੇ ਪੂਰਾ ਕਿਉਂਕਿ ਬਾਰਡਰ ਏਰੀਆ ਵੀ ਹੈਗਾ ਚੰਡੀਗੜ੍ਹ ਪੰਜਾਬ ਹਰਿਆਣਾ ਦਾ ਜਿਹੜਾ ਬਾਰਡਰ ਏਰੀਆ, ਇਸ ਕਰਕੇ ਲਗਾਤਾਰ ਲੋਕਾਂ ਨੂੰ ਵੀ ਅਪੀਲ ਕੀਤੀ ਜਾ ਰਹੀ ਹੈ। ਹਾਲਾਂਕਿ ਹਾਈਵੇ ਨਹੀਂ, ਈਵਨ
ਜਿਹੜੀ ਵੀ ਅੰਦਰ ਇੰਟਰਨਲੀ ਰੋਡ ਹੈ ਜਾਂ ਫਿਰ ਹੋਰ ਵੀ ਜਿਹੜੇ ਰੋਡਸ ਹੈ ਉੱਥੇ ਵੀ ਲੋਕਾਂ ਨੂੰ ਅਵੇਅਰ ਕੀਤਾ ਜਾ ਰਿਹਾ ਕਿ ਤੁਸੀਂ ਸਨਰੂਫ ਖੋਲ੍ਹ ਕੇ ਉੱਪਰ ਨਾ ਚੜ੍ਹੋ ਕਿਉਂਕਿ ਇਹ ਤੁਹਾਡੇ ਲਈ ਵੀ ਕਾਫ਼ੀ ਨੁਕਸਾਨ ਹੋ ਸਕਦਾ। ਜ਼ੀਰਕਪੁਰ ਤੋਂ ਕੈਮਰਾਮੈਨ ਅਮਨਦੀਪ ਸਿੰਘ ਨਾਲ ਮਨੋਜ ਰਾਠੀ, ਨਿਊਜ਼ 18 ਪੰਜਾਬ।